ਕੀ ਹਾਲ ਆ ਮੁੰਡਿਓ, ਗੁੱਡ ਮਾਰਨਿੰਗ। ਐਂਟਪਾਲ ਚੈਨਲ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਇਹਦੇ ਵਿੱਚ ਅਤੇ ਮੁੰਡੇ ਉਹ ਗੱਲ ਹੋ ਗਈ ਐਵੇਂ, ਥੋੜ੍ਹੀ ਜਿਹੀ ਕੱਲ੍ਹ ਇਹਨੂੰ ਤੇਲ ਤੂਲ ਲਵਾਇਆ, ਤੁਹਾਨੂੰ ਦੱਸਿਆ ਸਰਵਿਸ ਕਰਾਈ ਸੀਗੀ, ਤੇਲ ਜਿਹਾ ਲਵਾਇਆ ਸੀਗਾ ਇਹਨੂੰ, ਉਹ ਟੱਕ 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 ਦੀ ਆਵਾਜ਼ ਜਿਹੀ ਆਉਣ ਲੱਗ ਗਈ ਚੈਨ 'ਚੋਂ, ਪਤਾ ਨਹੀਂ ਕੀ ਚੱਕਰ ਆ, ਵਿੱਚ ਜ਼ਿਆਦਾ ਘੁੰਮਦਾ ਖਾਸਾ ਘੁੰਮ ਕੇ, ਇੱਕ ਵਾਰ ਟੱਕ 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 ਐਂ ਐਂ ਆਵਾਜ਼ ਆਉਂਦੀ ਹੈ। ਉਹ ਮੈਂ ਸੋਚਿਆ ਵਾ ਵੀ ਕਿਹੜਾ ਖੋਲ੍ਹ ਕੇ ਦੇਖੀ ਆਹ ਟੱਪ ਵੀ ਕਾਹਦੀ ਆਵਾਜ਼ ਆ, ਅਤੇ ਬਾਕੀ ਅੱਜ ਬਣਾਉਂਦੇ ਹਾਂ ਪ੍ਰੋਗਰਾਮ ਦੇਖਦੇ ਹਾਂ ਪਟਿਆਲੇ ਦਾ। ਮੈਂ ਕਰੂੰਗਾ 9 ਵਜੇ ਕਬਾੜੀਆਂ ਨੂੰ ਫੋਨ, ਫੋਨ ਕਰਕੇ ਫਿਰ ਉਹਨਾਂ ਤੋਂ ਪਤਾ ਲੱਗ ਜੂਗਾ ਕੀ ਕਹਿੰਦੇ ਨੇ ਵੀ ਆਇਓ ਜਾਂ ਨਾ ਆਇਓ, ਫਿਰ ਉਸ ਹਿਸਾਬ ਨਾਲ ਚੱਲਾਂਗੇ, ਠੀਕ ਨਹੀਂ, ਉਸ ਹਿਸਾਬ ਨਾਲ ਜਾ ਜਾਓ। ਅੱਜ ਪਹਿਲਾਂ ਤਾਂ ਹੈਗਾ ਦੁਸਹਿਰਾ, ਸਾਰਿਆਂ ਨੂੰ ਹੈਪੀ ਦੁਸਹਿਰਾ, ਜਿੰਨੇ ਵੀ ਜਣੇ ਨੇ ਦੇਖ ਰਹੇ ਨੇ ਆਪਣੀ ਵੀਡੀਓ ਸਾਰਿਆਂ ਨੂੰ, ਅਤੇ ਬਾਕੀ ਵੀਡੀਓ ਨੂੰ ਪਿਆਰ ਜਿਵੇਂ ਦਿੰਦੇ ਉਵੇਂ ਦਿੰਦੇ ਰਿਹਾ ਕਰੋ, ਧੰਨਵਾਦ ਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਹੋਰ ਵਧਾਓ ਥੋੜ੍ਹਾ ਜਿਹਾ ਪਿਆਰ, ਹੈ ਨਾ, ਸ਼ੇਅਰ ਕਰ ਦਿਆ ਕਰੋ। ਅਤੇ ਜਿਹੜਾ ਇੱਕ ਗੱਲ ਹੋਰ, ਜਿਹੜਾ ਸਭ ਤੋਂ ਜ਼ਿਆਦਾ ਸ਼ੇਅਰ ਕਰੂ ਨਾ ਬਾਈ ਮੇਰੇ ਕੋਲ ਆ ਜਾਇਓ, ਸ਼ੇਅਰ ਕਰਕੇ ਉਹਦੇ ਟੈਟੂ ਫ੍ਰੀ ਮਾਹੂੰਗਾ। ਹੋਰ ਦੱਸੋ ਅਗਲੀ ਗੱਲ, ਠੀਕ ਨਹੀਂ, ਜਿਹੜਾ ਵੀ ਆਊਗਾ ਮੇਰੇ ਕੋਲ ਸ਼ੇਅਰ ਕਰਕੇ ਆ ਜਾਵੇ, ਜ਼ਿਆਦਾ ਮੈਂ ਉਹਦੇ ਟੈਟੂ ਫ੍ਰੀ ਬਣਾਊਂਗਾ, ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ। ਮੰਮੀ ਉਹ ਇੱਕ ਦੋ ਚੀਜ਼ਾਂ ਇਹ 'ਚ ਹੈ ਨਹੀਂ ਆ, ਜਿਹੜਾ ਆਪਣਾ ਟੂਲ ਬਾਕਸ ਜਿਹਾ ਉਹ ਹੁਣ ਇੱਥੇ ਵੀ ਨਹੀਂ ਮੈਨੂੰ ਲੱਭੀਆਂ ਕਿਤੇ, ਉਹ ਜਿਹੜਾ ਇੱਕ ਰੈਂਚੜ ਜਿਹਾ ਨਹੀਂ ਸੀਗਾ ਐਂ ਐਂ ਖੋਲ੍ਹਣ ਵਾਲਾ, ਉਹ ਨਹੀਂ ਹੈਗਾ, ਉਹ ਪਤਾ ਹੀ ਨਹੀਂ ਕਿੱਥੇ ਆ। ਇਹ 'ਚ ਤਾਂ ਹੈ ਨਹੀਂ, ਫਿਰ ਹੁਣ ਉਹ ਟਰੈਕਟਰ ਦੇ ਟੂਲ 'ਚ ਕਿੱਥੇ ਰੱਖਿਆ, ਉਹ ਕਿੱਥੇ ਖਾਨੇ 'ਚ ਨਾ ਰੱਖਤਾ, ਆ ਰੱਖਦਾ ਖਾਨੇ 'ਚ, ਲੱਭ ਗਿਆ ਲੱਭ ਗਿਆ, ਆ ਹੋ ਗਿਆ ਜੀ, ਇਹਦੇ ਵਿੱਚ ਆਪਣਾ ਸਮਾਨ ਸਾਰਾ ਆਉਂਦਾ। ਮਹਾਂ ਵੀ ਦੋ ਚੀਜ਼ਾਂ ਹੈ ਨਹੀਂ, ਆਹੀ ਦੋ ਹੀ ਹੁੰਦੀ, ਠੀਕ ਹੈ, ਮੈਨੂੰ ਲੱਗਿਆ। ਅਤੇ ਹਾਂ ਮੁੰਡਿਓ, ਆਪਾਂ ਤਿਆਰ ਹਾਂ ਪਟਿਆਲੇ ਜਾਣਾ, ਮੈਂ ਕਬਾੜੀਆਂ ਨੂੰ ਫੋਨ ਕਰ ਲਿਆ ਸੀ, ਉਹ ਕਹਿੰਦੇ ਵੀ ਅੱਜ ਖੁੱਲ੍ਹੀ ਆ, ਮੈਨੂੰ ਤਾਂ ਐਂ ਸੀ ਵੀ ਦੁਕਾਨ ਮਾਰਕੀਟ ਖੁੱਲ੍ਹੀ ਨਹੀਂ ਹੋਣੀ, ਅਤੇ ਉਹ ਕਹਿੰਦੇ ਵੀ ਖੁੱਲ੍ਹੀ ਆ ਮਾਰਕੀਟ, ਆ ਜਾਓ, ਤੁਹਾਨੂੰ ਇੱਕ ਪੁਰਾਣਾ ਸਮਾਨ ਦਿਖਾਉਣਾ ਬਾਈ ਮੇਰੇ ਡੈਡੀ ਦਾ, ਸਾਂਭਿਆ ਹੋਇਆ ਵਿਚਾਰੇ ਦਾ, ਅਤੇ ਮੈਂ ਸਭ ਤੋਂ ਜ਼ਿਆਦਾ ਆਪਣੇ ਡੈਡੀ ਨੂੰ ਰਿਪੇਅਰ ਕਰਦਾ ਸੀ, ਜੋ ਕਿ ਰੱਬ ਨੇ ਮੇਰੇ ਤੋਂ ਖੋਹ ਲਿਆ, ਹੈ ਨਾ। ਉਹ ਜਿੰਨਾ ਚਿਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਅਸਲੀਅਤ ਹੈ ਵੀ ਡੈਡੀ ਨੇ ਸਾਨੂੰ ਇੰਨੇ ਕੁ ਮੋਟਰਸਾਈਕਲ ਲੈ ਕੇ ਦਿੱਤੇ ਨੇ, ਪਲਸਰ ਬੁਲਟ ਲੱਲੇ ਭੱਬੇ ਜਿੰਨੇ ਵੀ ਆਏ ਨੇ ਮੋਟਰਸਾਈਕਲ ਮੈਂ ਸਾਰੇ ਚਲਾਏ ਹੋਏ ਨੇ ਜਦ ਮੈਂ ਸਕੂਲ 'ਚ ਪੜ੍ਹਦਾ ਸੀ, ਪਰ ਅੱਜ ਦੀ ਅਸਲੀਅਤ ਇਹ ਆ ਵੀ ਮੈਨੂੰ ਉਹ ਲੈਣਾ ਔਖਾ ਹੋ ਗਿਆ ਵੀ ਉਹ ਹੁੰਦਾ ਪਿਓ ਦਾ, ਉਹ ਵੀ ਹੈ ਨਾ ਜਦੋਂ ਤਾਂ ਉਹ ਸੀ ਉਦੋਂ ਦਾ ਡੈਡੀ ਆਹ ਲੈ ਦੇ ਯਾਰ, ਉਹਨੇ ਜਿੱਥੋਂ ਮਰਜ਼ੀ ਪੈਸੇ ਕਰਨੇ ਯਾਰ ਲੈ ਕੇ ਦੇਣਾ, ਪਰ ਅੱਜ ਦੇ ਟਾਈਮ 'ਚ ਐਂ ਇੱਕ ਮੋਟਰਸਾਈਕਲ ਲੈਣਾ ਸਾਲਾ ਧੁੱਕੀ ਕਢਾਈ ਪਈ ਆ, ਹੈ ਨਾ। ਉਹ ਚੀਜ਼ ਆ ਵੀ ਪਿਓ ਦੇ ਮਾਂ ਤਾਂ ਜਾਣੀ ਦੀ 9 ਮਹੀਨੇ ਆਪਦੇ ਪੇਟ 'ਚ ਰੱਖਦੀ ਆ, ਪਿਓ ਸਾਰੀ ਉਮਰ ਆਪਦੇ ਜਵਾਕ ਬਾਰੇ ਸੋਚਦਾ ਵੀ ਮੇਰਾ ਬੱਚਾ ਐਂ ਹੋ ਜਾਵੇ, ਹੈ ਨਾ, ਪੜ੍ਹ ਲਿਖ ਲਵੇ। ਸਾਨੂੰ ਵੀ ਜ਼ੋਰ ਬਹੁਤ ਲਾਇਆ ਵੀ ਪੜ੍ਹ ਲਓ ਪੜ੍ਹ ਲਓ, ਸਾਲੇ ਪੜ੍ਹ ਲਓ, ਡੈਡੀ ਗਾਲਾਂ ਕੱਢ ਦਿੰਦੇ ਪਰ ਅਸੀਂ ਪੜ੍ਹੇ ਨਹੀਂ। ਚਲੋ ਰਹੀ ਗੱਲ, ਪਰ ਮੇਰਾ ਬਹੁਤ ਜ਼ਿਆਦਾ ਪਿਆਰ ਸੀ। ਹਾਂ ਜੈਕ ਇਹ ਰੱਖ ਲਾ, ਗੋਟੀ ਪਾਨਾ ਉੱਥੋਂ ਦੇਖ ਲਾ, ਉਹਦੇ 19 ਨੰਬਰ ਲੱਗੂ, ਉਹ 'ਚੋਂ 19 ਕੱਢ ਲਈ ਦੇਖ, ਅਤੇ ਬਹੁਤ ਪ੍ਰੇਮ ਸੀ। ਅਤੇ ਚਲੋ ਮੈਂ ਤੁਹਾਨੂੰ ਆਹ ਦਿਖਾਉਣਾ ਸੰਦ ਭਾਂਡੇ, ਆਹ ਦੇਖੋ ਆਹ ਚੀਜ਼ ਪਈ ਹੈ ਇੱਕ, ਅਤੇ ਇੱਕ ਆਹ ਪਿਆ ਰਿੰਚ, ਇਹ ਵੀ ਡੈਡੀ ਦਾ, ਆਹ ਹੈਂਡਲ ਸਾਡੇ ਕਿਸੇ ਉਹਦਾ ਪਿਆ, ਆਹ ਪਤਾ ਨਹੀਂ ਕੀ ਚੀਜ਼ ਪਈ ਆ, ਹੁਣ ਮੈਨੂੰ ਤਾਂ ਪਤਾ ਨਹੀਂ ਇਹ, ਹਾਂ ਇੱਕ ਆਹ ਪਿਆ ਡੈਡੀ ਦਾ, ਕੋਈ ਇੱਕ ਆਹ ਚੀਜ਼ ਦੇਖੋ, ਹਲਾਂ ਦਾ, ਜਾਂ ਤਾਂ ਪੁਰਾਣੇ ਟਰੈਕਟਰ ਦੇ ਹਲਾਂ ਦਾ, ਜਾਂ ਫਿਰ ਇਹ ਬਲਦ ਵਾਲੇ ਹਲਾਂ ਦਾ, ਦੋਹਾਂ 'ਚੋਂ ਇੱਕ ਚੀਜ਼ ਦਾ, ਇਹ ਤੁਸੀਂ ਦੇਖ ਲਿਓ ਹੁਣ ਤਾਂ ਆਪ ਸਮਝ ਲਿਓ। ਇਹ ਸੰਦ ਭਾਂਡੇ ਲੱਭੇ ਸੀ ਇੱਥੋਂ, ਮਾਂ ਵੀ ਚੱਲ ਮੰਮੀ ਸਾਂਭ ਕੇ ਰੱਖ ਇਹਨਾਂ ਨੂੰ, ਇਹ ਚੀਜ਼ਾਂ ਜਾਣੀ ਜੀ ਸਾਰੀ ਉਮਰ ਦੀਆਂ ਹੋਣ।
ਤੇ ਚਲੋ ਗੱਡੀ ਕੱਢ ਲੈਣੇ ਹੁਣ ਆਪਾਂ ਬਾਬੇ ਦੀ ਕਿਰਪਾ ਨਾਲ ਪਹਿਲਾਂ ਰੋਟੀ ਖਾ ਲਈਏ ਮੈਂ ਰੋਟੀ ਖਾ ਕੇ ਜਦੇ ਦਵਾਈ ਲੈਣੀ ਹੈ ਫਿਰ ਦਵਾਈ ਲੈ ਲਈਏ ਅਤੇ ਫਿਰ ਮੁੰਡੇ ਚੱਲਦੇ ਹਾਂ ਆਪਾਂ ਤੁਹਾਨੂੰ ਦਿਖਾਉਂਦੇ ਅੱਜ ਫਿਰ ਮਾਰਕੀਟ ਚੱਲਦਾ ਖੁਸ਼ ਰਿਹਾ ਕਰੋ ਸਾਰੇ ਜਣੇ ਮੇਰੀ ਮੈਂ ਤੁਹਾਨੂੰ ਦੱਸਦਾ ਮੇਰੀ ਵੀਡੀਓ 'ਤੇ ਜਾਣੀ ਦੀ 2,000 ਵਿਊ 3,000 ਵਿਊ ਆਉਂਦੇ ਨੇ ਮੰਨ ਲਓ ਜਿਵੇਂ ਉਹ ਵੀਰੇ ਨੇ ਹੁਣ ਕਮੈਂਟ ਕੀਤਾ ਕਹਿੰਦਾ ਵੀ ਸਿੱਧੂ ਮੂਸੇਵਾਲੇ ਦੀ ਫੋਟੋ ਲਾ ਲਾ ਕਹਿੰਦਾ ਬਾਈ ਤੇਰੇ ਬਲੌਗ ਚੱਲ ਜਾਣਗੇ ਬਾਈ ਗੱਲ ਉਹ ਨਹੀਂ ਬਲੌਗ ਚੱਲਣ ਦੀ ਨਹੀਂ ਹੈਗੀ ਗੱਲ ਉੱਥੇ ਖੜੀ ਹੈ ਵੀ ਜਿਹਨੂੰ ਆਪਾਂ ਫੈਨ ਦੇ ਤੌਰ 'ਤੇ ਹੈ ਨਾ ਲਾ ਲਓ ਵੀ ਜਿਹਨੂੰ ਮੈਂ ਪਿਆਰ ਕਰਦਾ ਉਸ ਬੰਦੇ ਨੂੰ ਵੀ ਮੈਨੂੰ ਉਹ ਚੰਗਾ ਲੱਗਦਾ ਵੀ ਮੈਂ ਸਿੱਧੂ ਮੂਸੇਵਾਲੇ ਬਾਰੇ ਕੋਈ ਐਂ ਮਾੜਾ ਸ਼ਬਦ ਨਹੀਂ ਕਹਿੰਦਾ ਚਲੋ ਉਹ ਆਪਦੀ ਥਾਂ ਯਾਰ ਉਹਨੇ ਪੱਗਾਂ ਦਾ ਰਿਵਾਜ ਚਲਾਤਾ ਕੋਈ ਮਾੜੀ ਗੱਲ ਤਾਂ ਉਹਨੇ ਵੀ ਨਹੀਂ ਕੀਤੀ ਪਰ ਮੈਨੂੰ ਯਾਨੀ ਦੀ ਉਹਦੀ ਗਾਇਕੀ ਨਹੀਂ ਵਧੀਆ ਲੱਗਦੀ ਕਹਿਣ ਦਾ ਭਾਵ ਵੀ ਮੈਨੂੰ ਉਹੋ ਜਿਹੇ ਮੈਂ ਥੋੜ੍ਹੇ ਜਿਹੇ ਪੁਰਾਣੇ ਰਿਵਾਜ 'ਚ ਆ ਜਾਂਦਾ ਹੁਣ ਮੁੰਡੇ ਖੁੰਡੇ ਨੇ ਉਹਨਾਂ ਨੂੰ ਉਹੋ ਜਿਹੇ ਖੜਕੇ ਦੜਕੇ ਵਾਲੇ ਗਾਣੇ ਚੰਗੇ ਲੱਗਦੇ ਨੇ ਹੁਣ ਮੈਂ ਥੋੜ੍ਹਾ ਜਿਹਾ ਕਿਉਂਕਿ ਡੈਡੀ ਨੇ ਜਿਹੀਆਂ ਮਾਂ ਪਿਓ ਗੱਲਾਂ ਸਿਖਾਉਂਦੇ ਹੁੰਦੇ ਨੇ ਸਾਰੀਆਂ ਹੈ ਨਾ ਵੀ ਉਹਨਾਂ ਨੇ ਐਂ ਸਿਖਾਇਆ ਵੀ ਐਂ ਨਾ ਕਰੋ ਉਹ ਨਾ ਕਰੋ ਹੈ ਨਾ ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਉਹ ਨਹੀਂ ਆਪਦਾ ਗਾਣੇ ਜਿਵੇਂ ਹੁਣ ਲਾ ਲਓ ਪੁਰਾਣੇ ਗਾਣੇ ਸੁਣਨੇ ਵਧੀਆ ਲੱਗਦੇ ਨੇ ਜ਼ਿਆਦਾਤਰ ਬੱਬੂ ਮਾਨ ਸੁਣਨਾ ਵਧੀਆ ਲੱਗਦਾ ਕਿਉਂਕਿ ਉਹਦੇ ਗਾਣਿਆਂ 'ਚ ਕੋਈ ਮਾੜਾ ਮੋਟਾ ਸਿੱਖਣ ਨੂੰ ਮਿਲ ਜਾਂਦਾ ਉਹਦੇ ਗਾਣੇ ਡੂੰਘੇ ਹੁੰਦੇ ਨੇ ਵੀ ਕਹਿਣ ਦਾ ਭਾਵ ਵੀ ਕੋਈ ਉਹ ਬੰਦਾ ਸਮਝ ਸਕਦਾ ਵੀ ਆਹ ਗੱਲ ਯਾਰ ਕਿੱਥੇ ਮਾਰੀ ਕਈ ਗੱਲਾਂ ਤਾਂ ਮੈਨੂੰ ਵੀ ਨਹੀਂ ਮੈਂ ਹੁਣ ਕਿਹੜਾ ਕਹਿੰਦਾ ਮੈਂ ਬਹੁਤ ਮੈਂ ਉਹ ਹਾਂ ਵੀ ਮੈਨੂੰ ਵੀ ਨਹੀਂ ਸਮਝ ਆਉਂਦੀਆਂ ਗੱਲਾਂ ਕਈ ਤਾਂ ਅਤੇ ਜਾਣੀ ਦੀ ਵਧੀਆ ਧਰਮੇ ਰੋਟੀ ਖਾ ਲਾ ਨਾਲੇ ਹੈ ਇਹਨੂੰ ਵੀ ਦੇ ਮੰਮੀ ਧਰਮੇ ਨੂੰ ਵੀ ਦੇ ਉਹ ਚਾਰ ਲਿਆਈ ਫੜ ਕੇ ਉਹਦੇ ਕਰਕੇ ਗੱਲਬਾਤ ਤਾਂ ਇੱਕਣ ਹੋ ਜਾਂਦੀ ਆ ਮੈਂ ਤੁਹਾਨੂੰ ਬਾਕੀ ਇੱਕਣੇ ਆ ਵੀ ਚਲੋ ਉਹ ਲੰਬੀ ਰੇ ਉਹੀ ਗੱਲ ਆ ਵੀ ਮੈਨੂੰ ਕੋਈ ਬਲੌਗ ਦਾ ਹੋਣੀ ਮੈਂ 2-3 ਹਜ਼ਾਰ ਰੁਪਈਆ ਤਾਂ ਮੈਂ ਖੁਸ਼ ਹਾਂ ਦੇ ਲਓ ਹੁਣ ਕੋਈ ਚੱਕਰ ਨਹੀਂ ਯਾਰ ਵਿਊ ਤਾਂ ਆਉਣ ਲੱਗ ਜਾਣਗੇ ਬਾਈ ਸ਼ੇਅਰ ਕਰੋ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਸਭ ਤੋਂ ਜ਼ਿਆਦਾ ਸ਼ੇਅਰ ਕਰੂਗਾ ਤਾਂ ਫ੍ਰੀ 'ਚ ਟੈਟੂ ਬਣਾਊਂਗਾ ਕਰਕੇ ਮੇਰੇ ਕੋਲ ਆ ਜਾਵੇ ਮੈਨੂੰ ਦਿਖਾ ਦੇਵੇ ਵੀ ਬਾਈ ਮੈਂ ਇੰਨੇ ਸ਼ੇਅਰ ਕੀਤੇ ਨੇ ਬਣਾ ਦਾਂਗੇ ਕੋਈ ਚੱਕਰ ਨਹੀਂ ਆਪਾਂ ਬਾਈ ਚਲੋ ਮੈਂ ਰੋਟੀ ਖਾਂਦਾ ਹੁਣ ਫਿਰ ਮਿਲਦੇ ਹਾਂ ਹੈ ਨਾ ਅਤੇ ਲਓ ਮੁੰਡੇ ਤੁਰ ਪਏ ਆਪਾਂ ਬਾਬੇ ਦੀ ਕਿਰਪਾ ਨਾਲ ਅਤੇ ਤੁਹਾਨੂੰ ਪਹੁੰਚ ਕੇ ਉੱਥੇ ਜਾਂ ਰਸਤੇ ਦੇ ਵਿੱਚ ਬਣਾਉਂਦੇ ਹਾਂ ਵੀਡੀਓ ਅਤੇ ਹਾਰਨਾਂ ਦਾ ਥੋੜ੍ਹਾ ਜਿਹਾ ਹੈਗਾ ਚੱਕਰ ਹਜੇ ਵੀ ਇਹਦੇ ਰਿਲੇ ਬਦਲਣ ਵਾਲੀ ਆ ਦੇਖਦੇ ਹਾਂ ਉੱਥੋਂ ਜੇ ਰਿਲੇ ਮਿਲ ਗਈ ਕੋਈ ਉੱਥੋਂ ਬਦਲ ਕੇ ਪਾ ਦਾਂਗੇ ਨਹੀਂ ਕੋਈ ਨਵੀਂ ਲੈ ਲਾਂਗੇ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਓਕੇ ਮਿਲਦੇ ਹਾਂ ਅੱਗੇ ਲਓ ਵੀ ਮੁੰਡਿਓ ਆਪਾਂ ਪਹੁੰਚ ਗਏ ਪਟਿਆਲੇ ਜਾਣੀ ਦੀ ਅਜੇ ਇੱਧਰ ਹੁਣ ਤੁਹਾਨੂੰ ਮੈਂ ਦੱਸਦਾ ਸੀ ਜਾਂਦੇ ਹੁੰਦੇ ਹਾਂ ਸਿੱਧਾ ਰਸਤਾ ਨਹੀਂ ਜਾਂਦੇ ਸਾਨੂੰ ਜਾਣਾ ਪੈਂਦਾ ਗੁਪਤ ਰਸਤਾ ਮਾੜਾ ਮੋਟਾ ਵੱਧ ਤਾਂ ਜ਼ਰੂਰ ਪੈਂਦਾ ਪਰ ਇੱਕ ਆਏ ਹਾਂ ਵੀ ਪੁਲਿਸ ਵਾਲਾ ਨਹੀਂ ਕੋਈ ਮਿਲਦਾ ਸਾਨੂੰ ਜੰਮੀ ਕਿਉਂਕਿ ਆਪਣੀ ਉਹ ਨਹੀਂ ਬਣਵਾਇਆ ਹੋਇਆ ਕੀ ਕਹਿੰਦੇ ਹੁੰਦੇ ਨੇ ਉਹਨੂੰ ਇੰਸ਼ੋਰੈਂਸ ਹੋਰ ਸਾਰਾ ਕੁਛ ਹੈਗਾ ਗੱਡੀ ਦਾ ਇੰਸ਼ੋਰੈਂਸ ਨਹੀਂ ਹੈਗਾ ਅਤੇ ਨੰਬਰ ਪਲੇਟਾਂ ਸਰਕਾਰੀ ਨਹੀਂ ਹੈਗੀਆਂ ਉਹਦੇ ਕਰਕੇ ਇਹਨੂੰ ਘੇਰਦੇ ਬਹੁਤ ਨੇ ਆਪਣੇ ਵਾਲੀ ਗੱਡੀ ਇਹੀ ਰਸਤਾ ਹੈ ਗੁਪਤ ਰਸਤਾ ਵੇਖੋ ਬਾਬਿਓ ਆਪਾਂ ਨੂੰ ਆ ਸ਼ਹਿਰ ਜਾ ਜਾਣੀ ਕਿ ਇਹ ਜੇ ਰਸਤੇ ਰਸਤੇ ਜਾਣੇ ਪੈਂਦੇ ਨੇ ਫਿਰ ਆਪਾਂ ਪਹੁੰਚ ਜਾਂਦੇ ਹਾਂ ਸਿੱਧਾ ਕੁਆਰਖਾਨੇ 'ਚ ਇਹ ਤੁਹਾਨੂੰ ਦੱਸਦਾ ਇਹ ਉਹਦਾ ਜਿਹੜਾ ਉਹਦਾ ਮੌਲ ਆ ਹੁਣ ਮੈਂ ਨੌ ਜ਼ਿਆਦਾ ਮੌਲ ਦਾ ਭੁੱਲ ਗਿਆ ਪਹਿਲਾਂ ਤਾਂ ਬਹੁਤ ਆਇਆ ਮੌਲ 'ਚ ਉਰੀ ਰਹੇ ਆ ਜਾਣੀ ਕਿ ਬਹੁਤ ਰਹੇ ਆ ਉਰੇ ਬਸ ਚਲੋ ਲਓ ਮੁੰਡਿਓ ਪਹੁੰਚ ਗਏ ਆਪਾਂ ਜਿੱਥੇ ਆਉਂਦੇ ਹੁੰਦੇ ਹਾਂ ਗੁਪਤ ਰਸਤੇ ਜੀ ਆਏ ਹਾਂ ਪੁਲਿਸ ਵਾਲਾ ਕੋਈ ਨਹੀਂ ਮਿਲਦਾ ਉੱਥੇ ਨਹੀਂ ਸਾਨੂੰ ਤਾਂ ਪੁਲਿਸ ਵਾਲੇ ਜਾਣੇ ਨਹੀਂ ਦਿੰਦੇ ਚਲੋ ਆ ਗਿਆ ਵੀਰੇ ਕਬਾੜ ਖਾਨਾ ਅਤੇ ਹੁਣ ਆਪਾਂ ਜਿਹੜੀਆਂ ਚੀਜ਼ਾਂ ਲੈਣਾ ਆ ਉਹ ਆਪਣੇ ਭੁੱਲ ਜੀ ਉਹ ਲਈਏ ਅਤੇ ਲੈ ਕੇ ਤਾਂ ਚੱਲੀਏ ਪੈਟਰ ਨੂੰ ਫਟਾਫਟ ਆਹ ਸਾਡਾ ਛੋਟਾ ਜਿਹਾ ਟਰੈਕਟਰ ਹੁਣ ਕਿੰਨਾ ਘੈਂਟ 4x4 ਉਹ ਇਹਨਾਂ ਨੇ ਝੋਟਾ ਇਹ ਲੈ ਕੇ ਜਾਣਾ ਸੀ ਪਰ ਥੋੜ੍ਹੇ ਲਿਆਂਦਾ ਇੱਕ ਹਾਂ ਮੈਸੀ ਜੇ ਵਰਗਾ ਲਾ ਲਿਆ ਚਲਾਇਆ ਮੈਂ ਉਹ ਸਾਰਾ ਘੈਂਟ ਚਲੋ ਪਾਇਆ ਪੂਰਾ ਲੋਟਾ ਕੰਮ ਆਇਆ ਨਹੀਂ ਅਜੇ ਭੈਣਾ ਕੋਈ ਨਹੀਂ ਆਇਆ ਦੁਕਾਨਾਂ ਬੰਦ ਨੇ ਅੱਜ ਯਾਰ ਹਾਂ ਆਈ ਐਮ ਗੁੱਡ ਦੁਕਾਨਾਂ ਆਈ ਫੁੱਲ ਬਾਡੀ
ਆ ਲਈਆਂ ਨੇ ਬਾਬੂ ਆਪਾਂ ਨੇ ਸਾਫ ਨੇ ਪੂਰੀਆਂ ਤੇ ਮਿੱਟੀ ਮੁੱਟੀ ਜੀ ਲੱਗੀ ਵੀ ਇਹ ਲਾ ਕੇ ਭੇਜੂਗਾ ਇਹਨੂੰ ਪੂਰੀ ਉਹ ਕਹਿੰਦੇ 60 ਵਾਲੀਆਂ ਨੇ ਨਵੇਂ ਮਾਡਲ ਚ ਨੇ ਜਿਨ੍ਹਾਂ ਦੇ ਸਪੋਰਟਾਂ ਲੱਗੀਆਂ ਹੋਈਆਂ ਨੇ ਉਹ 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 ਨੇ ਨਿੰਦੀ ਤੋਂ ਲਈਆਂ ਨੇ ਇਹਦੇ ਨਾਲ ਆਪਣੀ ਪੁਰਾਣੀ ਯਾਰੀ ਆ ਕਿਉਂਕਿ ਇਹਨੂੰ ਮੈਂ ਫੋਨ ਕਰਦਾ ਮੈਂ ਜੇ ਭੇਜ ਵੀ ਦਿੰਦਾ ਹੈ ਆਉਣ ਦੀ ਵੀਰੇ ਲੋੜ ਨਹੀਂ ਪੈਂਦੀ ਅੱਜ ਵੈਸੇ ਮੈਂ ਉਈ ਆ ਗਿਆ ਕਿਉਂਕਿ ਦੇਖ ਕੇ ਥੋੜ੍ਹਾ ਜਿਹਾ ਜ਼ਿਆਦਾ ਉਹ ਹੋ ਜਾਂਦਾ ਨਾ ਵੀ ਪਤਾ ਲੱਗ ਜਾਂਦਾ ਹਿੱਸੇ ਹਿੱਸੇ ਪਏ ਨੇ ਇਹਨਾਂ ਕੋਲ ਹਾਂ 60 ਵਾਲਾ ਪਿਆ ਮੈਨੂੰ ਲੱਗਦਾ ਉਹਦਾ ਉਹ ਆਹ ਸਵਰਾਜ ਦਾ ਮੈਨੂੰ ਜਿੱਥੇ ਤੱਕ ਲੱਗਦਾ ਕਰ ਲਾ ਉਹਨੂੰ ਫੋਨ ਟੈਂਪੂ ਵਾਲੇ ਨੂੰ ਦੇਖੀਏ ਕੀ ਕਹਿੰਦਾ ਤੇ ਨਟ ਨੁਟ ਸਾਰਾ ਕੁਛ ਬੈਰਿੰਗ ਬੂਰਿੰਗ ਠੀਕ ਨੇ ਇਹਦੇ ਇੱਕ ਉਹ ਦੱਸ ਮੈਨੂੰ ਮਾੜਾ ਜਿਹਾ ਇਹਦੇ ਆਪਣੇ ਬ੍ਰੇਕਾਂ ਬ੍ਰੇਕਾਂ ਵਾਲਾ ਵੀ ਠੀਕ ਆ ਜਗਾੜ ਮਟ ਹੈਗਾ ਲੀਕ ਲੂਕ ਤਾਂ ਨਹੀਂ ਸੀਗੀਆਂ ਜਦ ਖੋਲੀ ਇਹਨੇ ਤਾਂ ਲੀਕ ਹੁੰਦੀ ਆ ਫਿਰ ਕਿੱਥੇ ਮਿੱਟੀ ਨਾਲ ਲੱਗੀ ਹੁੰਦੀ ਆ ਸੁੱਕੀਆਂ ਪਈਆਂ ਆ ਕਮਾਲ ਬਹੁਤ ਵੈਰਮ ਕਰਨ ਲੱਗ ਗਿਆ ਆ ਗੁੱਲੀਆਂ ਗੁੱਲੀਆਂ ਉਹਦੇ ਨਾਲ ਲਿੰਕਾਂ ਵਾਲੀਆਂ ਠੀਕ ਨੇ ਕੋਈ ਮਾ ਉਹ ਪਾ ਕੇ ਦਾਣਾ ਤੈਨੂੰ ਦੋਨੋਂ ਪਾ ਕੇ ਭੇਜੀਆਂ ਇਹ ਮੈਨੂੰ ਪਤਾ ਲਿੰਕਾਂ ਵੀ ਲੈਣੀਆਂ ਤੈਨੂੰ ਹਾਂ ਲਿੰਕਾਂ ਦਵਾ ਮੈਨੂੰ ਕਿੰਨੇ ਦੀਆਂ ਦਿੰਦੇ ਨੇ ਆ ਪਈਆਂ ਨੇ ਆ ਦੇ ਦੇ ਆਹ ਇਹ 75 ਦੀਆਂ ਵੱਡੇ ਐਕਸਲ ਟਰੈਕਟਰ ਵਾਲੀਆਂ ਤੇਲ ਬ੍ਰੇਕਾਂ ਲੰਬੇ ਵਾਲੀਆਂ ਓਕੇ ਵੜਦੀਆਂ ਨਹੀਂ ਓਕੇ ਓਕੇ ਬੜੇ ਦੀਆਂ ਨੇ ਇਹ ਆਪਣੇ ਲਗਾਉਣੀਆਂ ਨੇ ਇਹ ਨਹੀਂ ਲਿੰਕਾਂ ਵਾਲੀ ਗੁੱਲੀ ਦੇਖਣ ਦਾ ਮੈਨੂੰ ਇਹ ਹੈ ਨਹੀਂ ਇਹਦੇ ਗੁੱਲੀ ਹੈ ਨਹੀਂ ਪਾ ਕੇ ਭੇਜੀ ਸਾਰਾ ਸਮਾਨ ਤਾਂ ਲੈ ਲਿਆ ਜੋ ਵੀ ਆਪਾਂ ਨੇ ਲੈਣ ਵਾਲਾ ਸੀਗਾ ਹਨਾ ਗੁੱਲੀਆਂ ਗੱਲੀਆਂ ਚੈੱਕ ਕਰ ਲਈਆਂ ਬਹੁਤ ਸਹੀ ਆ ਬਹੁਤ ਵਧੀਆ ਲਿੰਕ ਉਹ ਮਿਲ ਗਿਆ ਆਪਾਂ ਨੂੰ ਬ੍ਰੇਕ ਬਰੂਕ ਟਿਊਬਾਂ ਤੇ ਹੁਣ ਮੈਂ ਵੈਸੇ ਤਾਂ ਰੁੜਕੀ ਇੱਕ ਗੇੜਾ ਲਊਂਗਾ ਜੇ ਮੈਂ ਗਿਆ ਵੀਡੀਓ ਬਣਾ ਲਈ ਉੱਥੇ ਪਹੁੰਚ ਗਿਆ ਠੀਕ ਆ ਨਹੀਂ ਮੈਨੂੰ ਇੱਕ ਕੰਮ ਹੋਰ ਆ ਮੈਂ ਮਾਸੀ ਕੋਲੇ ਜਾ ਕੇ ਆਉਣਾ ਮਾੜਾ ਜਿਹਾ ਉਹਨਾਂ ਕੋਲੇ ਜਾ ਕੇ ਫਿਰ ਉਹ ਕਰਦੇ ਹਾਂ ਫਿਰ ਆ ਕੇ ਜੇ ਟਾਈਮ ਨਾਲ ਮੁੜਿਆ ਤਾਂ ਠੀਕ ਆ ਜਿਵੇਂ ਵੀ ਹੋਊਗਾ ਤੁਹਾਨੂੰ ਦੱਸਾਂਗੇ ਅਤੇ ਮੈਂ ਮਾੜਾ ਜਿਹਾ ਇੱਕ ਟੈਟੂਆਂ ਦਾ ਸਮਾਨ ਹੋਰ ਲੈ ਕੇ ਆਉਣਾ ਉਹ ਲੈ ਕੇ ਆਊਂਗਾ ਅੱਜ ਬਾਕੀ ਜਿਵੇਂ ਵੀ ਬਲੌਗ ਚੱਲੂਗਾ ਤੁਹਾਨੂੰ ਦਿਖਾਵਾਂਗੇ ਅਤੇ ਚਲੋ ਠੀਕ ਆ ਉੱਤੇ ਅਤੇ ਮੁੰਡੇ ਤੁਹਾਨੂੰ ਪਤਾ ਆਪਾਂ ਬੰਦੇ ਦੇਸੀ ਜਿਹੇ ਹਾਂ ਆਪਾਂ ਆਏ ਸੀਗੇ ਮੌਲ 'ਚ ਖਾਣ ਪੀਣਾ ਮੈਂ ਵੀ ਚਲੋ ਬਰਗਰ ਬੁਰਗਰ ਖਾਂਦੇ ਹਾਂ ਹੁਣ ਅੱਜ ਹੈ ਨਾ ਆਹ ਚੱਪਲਾਂ ਪਈਆਂ ਨੇ ਉੱਕਣੇ ਆ ਗਏ ਅਤੇ ਆਹ ਵੀਰ ਉਹਨਾਂ ਤੋਰੇ ਤੁਹਾਨੂੰ ਦਿਖਾਉਣਾ ਮੈਂ ਆਪਾਂ ਇੱਕ ਕਵਰ ਲਿਆ ਕੋਲ ਵਾਇਆ ਇੱਕ ਆਹ ਕਵਰ ਲੈ ਲਿਆ ਥੋੜ੍ਹਾ ਸਲਿਮ ਜਿਹਾ ਜਿਹੜਾ ਦੂਆ ਸੀਗਾ ਦਿਖਾਈ ਧਰਮੇ ਉਹ ਹਾਲਾ ਮੋਟਾ ਕਵਰ ਯਾਰ ਉਹਦਾ ਸੈਟਿੰਗ ਨਹੀਂ ਆਉਂਦੀ ਆਹ ਲਿਆ ਸੀ ਗੱਲ ਬਾਹਲਾ ਮੋਟਾ ਹੈਗਾ ਵਧੀਆ ਕਵਰ ਬਹੁਤ ਪਰ ਮੋਟਾ ਬਹੁਤ ਉਹਨੂੰ ਕਰੀਏ ਕੀ ਉਹਦੇ ਕਰਕੇ ਇੱਕ ਆਹ ਕਵਰ ਲਿਆ ਇੱਕ ਵੀਰੇ ਤੋਂ ਬਾਅਦ 'ਚ ਤੇ ਆਪਾਂ ਨੇ ਬਾਅਦ 'ਚ ਤੇ ਹਲਵਾਇਆ ਸ਼ੀਸ਼ਾ ਜੇ ਅਤੇ ਚਲੋ ਮੁੰਡੇ ਮਿਲਦੇ ਹਾਂ ਅੱਗੇ ਖਾ ਪੀ ਕੇ ਹੁਣ ਜਾਣ ਵੇਲੇ ਲਓ ਮੁੰਡੇ ਆਪਾਂ ਆ ਗਏ ਮੈਕੜੀ 'ਚ ਆਪਾਂ ਨੂੰ 51 ਨੰਬਰ ਜਿਹਾ ਮਿਲ ਗਿਆ ਆਪਾਂ ਉਹਦੇ ਬਹਿ ਗਏ ਆਪ ਹੁਣ ਮੈਕੜੀ ਵਾਲੇ ਆਪ ਸਰਵਿਸ ਕਰਦੇ ਨੇ ਧਰਮਾਂ 'ਤੇ ਮੈਂ ਬਹਿ ਗਏ ਅਤੇ ਇਹ ਹੁਣ ਪਹਿਲਾਂ ਤਾਂ ਫੜ ਕੇ ਲੈ ਕੇ ਆਉਣਾ ਬੰਦੇ ਦੀ ਹੁਣ ਸਰਵਿਸ ਜੀ ਆਪ ਕਰਦੇ ਨੇ ਚਲੋ ਦੇਖਦੇ ਹਾਂ ਮਿਲਦੇ ਹਾਂ ਪਰਾਉਣ ਅੱਗੇ ਘਰ ਚੱਲ ਕੇ ਮਿਲਾਂਗੇ ਠੀਕ ਆ ਬਾਬੇ ਓਕੇ ਅਤੇ ਲਓ ਬਾਬੇ ਓ ਮੈਕਸ ਮੌਲ ਆਏ ਮੇਰੇ ਭੁੱਲ ਗਿਆ ਸੀ ਮਗਰਾਂ ਮੇਰੇ ਅਤੇ ਹੁਣ ਚੱਲਦੇ ਹਾਂ ਘਰ ਨੂੰ ਸਾਲਾ ਖੱਜਲ ਹੋਣਾ ਤਾਂ ਨਾ ਜ਼ਿੰਦਗੀ 'ਚ ਲਿਖਤਾ ਰੱਬ ਨੇ ਅੱਜ ਵੀ ਬਹੁਤ ਹੋਇਆ ਯਾਰ ਆਹ ਟੀ ਸ਼ਰਟਾਂ ਜੀਆਂ ਲਈਆਂ ਨੇ ਮੈਂ ਉਹ ਸਮਾਰਟ ਬਾਜ਼ਾਰ ਜੇ 'ਚੋਂ ਕਾਊਂਟਰ ਹੀ ਨਹੀਂ ਚੱਲਦੇ ਦੀ ਬਾਬੇ ਉਦੋਂ ਬਾਅਦ ਇੱਥੋਂ ਕਦੋਂ ਉਹ ਉੱਥੋਂ ਜਾ ਕੇ ਪੈਸੇ ਕਢਾ ਕੇ ਲੈ ਕੇ ਆ ਮਸਾਂ ਕਹਿੰਦੇ ਕਹਿ ਸਿਆ ਦੋ ਦੂਆ ਚੱਲਦਾ ਨਹੀਂ ਤਾਂ ਉਹ ਕੀਤਾ ਹੁਣ ਅਸੀਂ ਚੱਲਦੇ ਹਾਂ ਘਰ ਨੂੰ ਬਾਕੀ ਫਿਰ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਟਰੈਕਟਰ ਕੋਲੇ ਵੀ ਜਾ ਕੇ ਆਉਣਾ ਆਪਾਂ ਨੇ ਉਹ ਜਾਵਾਂਗੇ ਸ਼ਾਮ ਨੂੰ ਪਹਿਲਾਂ ਮੈਂ ਮਾਸੀ ਕੋਲੇ ਜਾ ਕੇ ਆਉਣਾ ਸ਼ਾਮ ਨੂੰ ਮਿਲਦੇ ਹਾਂ ਟਰੈਕਟਰ ਕੋਲੇ ਮੁੰਡੇ ਆਪਾਂ ਵਰਕਸ਼ਾਪ 'ਚ ਆ ਕੇ ਮੈਂ ਤਿਆਰ ਹੋਇਆ ਫਿਰ ਮੈਂ ਜਾਣਾ ਕਿਸੇ ਪਾਸੇ ਅਤੇ ਆਹ ਪਈ ਆ ਇੱਕ ਤਾਂ ਠੀਕ ਆ ਅਤੇ ਇੱਕ ਉੱਧਰ ਪਈ ਆ ਖੋਲ੍ਹੇ ਹੋਏ ਨੇ ਇਹਦੀ ਵਿੱਚੋਂ ਜਿਹੜੇ ਸਟਾਰਾਂ ਵਾਲਾ ਬੈਰਿੰਗ ਆ ਜੇ ਇਹਦਾ ਬੈਰਿੰਗ ਵੱਡਾ ਹੁੰਦਾ ਉਹਦੇ ਕਰਕੇ ਉਹ ਸਟਾਰ ਖੋਲ੍ਹੇ ਹੋਏ ਨੇ ਉੱਧਰ ਪਏ ਨੇ ਉਹ ਸਟਾਰਾਂ ਵਾਲਾ ਬੈਰਿੰਗ ਬੜਾ ਪਊਗਾ ਉਹ ਵੀ ਨਾਲ ਲਿਆਂਦਾ ਉਹ ਮੈਂ ਉੱਥੇ ਵੀਰੇ ਨੂੰ ਫੋਨ ਕਰਤਾ ਜੀ ਵੀ ਸਟਾਰ ਖੋਲ੍ਹ ਲਾ ਫਟਾਫਟ ਸਟਾਰਾਂ ਵਾਲਾ ਬੈਰਿੰਗ ਖੋਲ੍ਹ ਲਾ ਵੀ ਉਹ ਆਪਾਂ ਨੇ ਉਹ ਕਰਨਾ ਸਾਰੀਆਂ ਆਈਟਮਾਂ ਲਿਆਂਦੀਆਂ ਨੇ ਅਤੇ ਬਾਕੀ ਚਲੋ ਬਾਪੂ ਜੀ ਉਹ ਨਹੀਂ ਜਾਂਦੇ ਨੇ ਉਹ ਬਾਪੂ ਨੇ ਲਿਆ ਕੇ ਦਿੱਤਾ ਆਪਣਾ
ਮਿਲਦੇ ਹਾਂ ਫੇਰ ਅੱਗੇ ਕਾ ਪਈ ਆ ਠੀਕ ਹੈ ਅਤੇ ਬਾਕੀ ਬੈਰੰਗ ਪਤਾ ਉੱਠ ਪਏ ਹੋਣਗੇ ਅਤੇ ਬੈਰੰਗ ਵੱਡਾ ਹੁੰਦਾ ਅੰਦਰਲਾ ਸਾਹਿਬ ਜੇ ਸੱਠ ਵਾਲੇ ਦੇ ਉਹਦੇ ਛੋਟਾ ਹੁੰਦਾ ਠੀਕ ਆ ਸਿਸਟਮ ਦਾ ਮੈਂ ਤਿਆਰ ਹੋਇਆ ਮੈਂ ਹੁਣ ਦੁਬਾਰੇ ਘਰ ਕੱਪੜੇ ਕੁੱਪੜੇ ਬਦਲ ਕੇ ਨਹਾ ਨੂੰ ਕਹਿ ਦੁਬਾਰੇ ਫਿਰ ਮੋਟਰ ਚੱਲਦੀ ਸੀਗੀ ਆਪਣੇ ਵਾਲੀ ਅਤੇ ਹੁਣ ਮੈਂ ਉੱਥੇ ਨੂੰ ਜਾਂਦਾ ਅਤੇ ਤੁਹਾਨੂੰ ਆ ਕੀ ਮਿਲੂੰਗਾ ਹੁਣ ਦੋ ਚਾਰ ਸਮਾਨ ਲਿਆਉਣ ਵਾਲੇ ਸੀਗੇ ਜਿਹੜੇ ਟੈਟੂ ਵਾਲੇ ਉਹ ਤੁਹਾਨੂੰ ਆ ਕੇ ਦਿਖਾਊਂਗਾ ਅਤੇ ਤੁਹਾਨੂੰ ਆ ਕੇ ਮਿਲਦਾ ਬਾਬਿਓ ਠੀਕ ਆ ਬਾਕੀ ਚਲੋ ਓਕੇ ਲਵ ਯੂ ਮਿਲਦੇ ਆ ਅੱਗੇ ਚੱਲੀਏ ਫਿਰ ਧਰਮਿਆਂ ਧਰਮਾ ਸਾਡੇ ਨਾਲ ਹੀ ਰਹਿੰਦਾ ਓਕੇ ਸਮਾਨ ਬਾਲਾ ਬੋਲਣ ਦੀ ਤਰਦਾ ਬੰਦਾ ਸਾਡਾ ਵੀਡੀਓ ਜਾਣ ਤੋਂ ਚੱਲ ਠੀਕ ਆ ਫਿਰ ਹੁਣ ਅਸੀਂ ਚੱਲਦੇ ਹਾਂ ਜਾ ਕੇ ਆਉਣਾ ਚੰਗਾ ਪਹੁੰਚ ਗਏ ਰਾਏਕੋਟ ਦਾ ਦੁਸ਼ਹਿਰਾ ਮਾਸੀ ਦੇ ਪਿੰਡ ਆਏ ਹੋਏ ਸੀਗੇ ਮੇਰੀ ਮਾਸੀ ਦਾ ਪਿੰਡ ਆ ਬਰਮੀ ਰਾਏਕੋਟ ਦੇ ਕੋਲੇ ਹਨਾ ਤੇ ਆਹ ਮਾਸੀ ਉਹਨਾਂ ਦੀ ਮੇਰਿਆਂ ਦੀ ਗੱਡੀ ਹੈ ਟਰੱਕ ਟਰੱਕ ਨੇ ਨਾ ਕੋਲੇ ਟਰੱਕਾਂ ਵਾਲੇ ਨੇ ਮੈਂ ਪਹਿਲੀ ਵਾਰ ਚੜ੍ਹ ਚੁੜ ਕੇ ਦੇਖਣਾ ਯਾਰ ਪਹਿਲਾਂ ਕਦੇ ਗੱਡੀ 'ਚ ਚੜ੍ਹਿਆ ਨਹੀਂ ਮੜੀ ਚਲਾ ਕੇ ਦੇਖਣੀ ਹੈ ਹੈ ਮੈਂ ਚਲਾਈ ਨਹੀਂ ਮੈਂ ਸਾਰੀਆਂ ਚੀਜ਼ਾਂ ਜੇ ਸੀ ਬੀ ਸਭ ਕੁਝ ਚਲਾਇਆ ਹੋਇਆ ਗੱਡੀ ਨਹੀਂ ਚਲਾਈ ਚੱਲ ਖੋਲਣੀ ਇਹ ਅੰਦਰੋਂ ਖੁੱਲੂਗੀ ਅੜ ਜਾ ਫੋਨ ਦਾ ਦੇਖੋ ਚਾਰ ਤਾਂ ਚੱਕ ਲੈਣੇ ਕੋਈ ਨਾ ਚੱਕ ਲੈਣੇ ਜੀ ਮਿਲਦਾ ਓਕੇ ਜਿਹੜਾ ਸਮਾਨ ਲਿਆਂਦਾ ਜੋ ਉਹ ਵੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ।